ਬਿਸਮਿਲ੍ਲਾਹਿਰਰਹਿਮਾਨਿਰਰਹੀਮ। अस्सलामु अलैकुम। जी आया ਨੂੰ ਰੈਕਸ ਕਿਚਨ ਵਿੱਚ ਸਾਰੇ ਦੋਸਤਾਂ ਨੂੰ ਖੁਸ਼ ਆਮਦੀਦ। ਅੱਜ ਅਸੀਂ ਕਚਰੀ ਪਾਊਡਰ ਬਣਾ ਰਹੇ ਹਾਂ। ਕਚਰੀ ਪਾਊਡਰ ਘਰ ਵਿੱਚ ਕਿਸ ਤਰ੍ਹਾਂ ਬਣਾਇਆ ਜਾ ਸਕਦਾ ਹੈ, ਇਹਦਾ ਮੈਂ ਤਰੀਕਾ ਦੱਸਾਂਗਾ। ਲੇਕਿਨ ਸਭ ਤੋਂ ਪਹਿਲੇ ਮੈਂ ਦੱਸਾਂਗਾ ਕਿ ਕਚਰੀ ਪਾਊਡਰ ਕੀ ਹੁੰਦਾ ਹੈ। ਕਚਰੀ ਨੂੰ ਪੰਜਾਬੀ ਦੇ ਵਿੱਚ ਚਿੱਬੜ ਵੀ ਕਹਿੰਦੇ ਆ। ਇਹ ਇੰਡੀਆ ਦੇ ਰਾਜਸਥਾਨ, ਪੰਜਾਬ ਔਰ ਪਾਕਿਸਤਾਨ ਦੇ ਸਿੰਧ ਔਰ ਪੰਜਾਬ ਦੇ ਇਲਾਕਿਆਂ ਦੇ ਵਿੱਚ ਆਮ ਪਾਇਆ ਜਾਂਦਾ ਹੈ। ਇਹਨੂੰ ਇਸ ਤਰ੍ਹਾਂ ਵੀ ਖਾਇਆ ਜਾਂਦਾ ਹੈ, ਬੀਜ ਸਮੇਤ ਇਹਨਾਂ ਨੂੰ ਖਾ ਲਿਆ ਜਾਂਦਾ ਹੈ। ਬੜਾ ਅੱਛਾ ਜ਼ਾਇਕਾ ਹੁੰਦਾ ਹੈ, ਖੱਟਾ ਮਿੱਠਾ। ਨਿਜ਼ਾਮੇ ਨਿਜ਼ਾਮ ਵਾਸਤੇ ਬਹੁਤ ਬਿਹਤਰੀਨ ਚੀਜ਼ ਹੈ। ਇਹ ਸਤੰਬਰ ਅਕਤੂਬਰ ਦੇ ਮਹੀਨਿਆਂ ਦੇ ਵਿੱਚ ਇਹਦੀ ਪੈਦਾਵਾਰ ਹੁੰਦੀ ਹੈ। ਇੱਕ ਕਿਸਮ ਦਾ ਛੋਟਾ ਖਰਬੂਜ਼ਾ ਹੁੰਦਾ ਹੈ, ਇਹਦੀ ਬੇਲ ਵੀ ਖਰਬੂਜ਼ੇ ਤਰ੍ਹਾਂ ਦੀ ਹੁੰਦੀ ਹੈ। ਇਹਦਾ ਪਾਊਡਰ ਗੋਸ਼ਤ ਗਲਾਉਣ ਦੇ ਕੰਮ ਆਉਂਦਾ ਹੈ। ਇਹਨੂੰ ਅਸੀਂ ਮੀਟ ਟੈਂਡਰਾਈਜ਼ਰ ਵੀ ਕਹਿੰਦੇ ਹਾਂ। ਇਹਦਾ ਪਾਊਡਰ ਕਿਸ ਤਰ੍ਹਾਂ ਬਣਾਇਆ ਜਾਂਦਾ ਹੈ, ਉਹ ਮੈਂ ਤੁਹਾਨੂੰ ਇਹਦਾ ਤਰੀਕਾ ਦੱਸਦਾ। ਇਹ ਕਚਰੀ ਯਾਨੀ ਕਿ ਚਿੱਬੜ ਅੱਛੀ ਤਰ੍ਹਾਂ ਧੋ ਕੇ ਸਾਫ਼ ਕਰ ਲੈਣੇ ਅਤੇ ਇਹਨੂੰ ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਲੈਣਾ। ਕੱਟਦਿਆਂ ਹੋਇਆਂ ਤੁਸੀਂ ਇਹਨਾਂ ਨੂੰ ਚੈੱਕ ਕਰਦੇ ਰਹਿਣਾ। ਜਿਹੜਾ ਕੜਵਾ ਹੋਏਗਾ ਉਹਨੂੰ ਸ਼ਾਮਿਲ ਨਹੀਂ ਕਰਨਾ, ਵਰਨਾ ਸਾਰਾ ਪਾਊਡਰ ਤੁਹਾਡਾ ਖਰਾਬ ਹੋ ਜਾਏਗਾ। ਇਸ ਤਰ੍ਹਾਂ ਛੋਟੇ ਛੋਟੇ ਟੁਕੜੇ ਕਰ ਲੈਣੇ। ਟੁਕੜੇ ਕਰਕੇ ਅਤੇ ਇਹਨੂੰ ਤੁਸੀਂ ਧੁੱਪੇ ਸੁੱਕਣ ਵਾਸਤੇ ਰੱਖ ਦੇਣਾ। ਤਕਰੀਬਨ 10-12 ਦਿਨ ਦੇ ਵਿੱਚ ਬਿਲਕੁਲ ਖੁਸ਼ਕ ਹੋ ਜਾਂਦੇ ਆ। ਇਹ ਜਿਹੜੀ ਸ਼ਕਲ ਤੁਹਾਨੂੰ ਨਜ਼ਰ ਆ ਰਹੀ ਹੈ, ਇਹ ਤਕਰੀਬਨ 1 ਹਫ਼ਤੇ ਬਾਅਦ ਇਸ ਤਰ੍ਹਾਂ ਸੁੱਕ ਜਾਂਦੇ ਆ ਅਤੇ 10-12 ਦਿਨ ਬਾਅਦ ਦੇਖੋ ਬਿਲਕੁਲ ਖੁਸ਼ਕ ਹੋ ਗਏ। ਹੁਣ ਅਸੀਂ ਇਹਨਾਂ ਨੂੰ ਗ੍ਰਾਈਂਡਰ ਦੇ ਵਿੱਚ ਪਾ ਕੇ ਪੀ ਲੈਂਦੇ ਹਾਂ। ਕਚਰੀ ਪਾਊਡਰ ਤੁਹਾਡਾ ਤਿਆਰ ਹੋ ਗਿਆ। ਗੋਸ਼ਤ ਖਿਲਾਉਣ ਵਾਸਤੇ ਬੜੀ ਬਿਹਤਰੀਨ ਚੀਜ਼ ਹੈ। ਘਰ 'ਚ ਬਣਾ ਕੇ ਰੱਖ ਲਓ। ਵੈਸੇ ਬੜੇ ਸ਼ਹਿਰਾਂ 'ਚੋਂ ਤਾਂ ਬਣਿਆ ਬਣਾਇਆ ਵੀ ਮਿਲ ਜਾਂਦਾ ਹੈ, ਲੇਕਿਨ ਘਰ 'ਚ ਬਣਾਉਣਾ ਬੜਾ ਆਸਾਨ ਹੈ, ਕਿਉਂਕਿ ਕਚਰੀ ਵੀ ਫ੍ਰੀ ਮਿਲ ਜਾਂਦੇ ਆ ਅਕਸਰ। ਅਤੇ ਇਹਨਾਂ ਨੂੰ ਕੱਟ ਕੇ ਖੁਸ਼ਕ ਕਰ ਲਓ ਅਤੇ ਪਾਊਡਰ ਬਣਾ ਕੇ ਰੱਖ ਲਓ। ਯਕੀਨਨ ਮੇਰੀ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਏਗੀ। ਵੀਡੀਓ ਅੱਛੀ ਲੱਗੇ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਨਾਲੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਬਹੁਤ ਸ਼ੁਕਰੀਆ। अस्सलाम वालेकुम।